ਉਧਰੋਂ ਮੈਂ ਆਉਣਾ ਸੀ ਚੰਡੀਗੜ੍ਹ ਹਸਪਤਾਲ ਤੋਰੇ ਨੂੰ ਕੱਢ ਕੇ ਆਇਆ ਸੀ ਤੋਰੇ ਨੂੰ ਆਇਆ ਇੱਥੇ ਉਹਨੇ ਕਹਿ ਕੇ ਸਾਨੂੰ ਵੇਖ ਕੇ ਰੋਕਿਆ ਮੈਡੀਕਲ ਵੱਲ ਗਿਆ ਆ ਵੇਖਿਆ ਹੁਣ ਸਿਰ ਤੋਂ ਇੱਧਰ ਨੂੰ ਹੋ ਗਿਆ ਨਾ ਸਿਰ ਦੇ ਵਿਚਾਲੇ ਹਿੱਸੇ ਤੋਂ ਮਾਸ ਇੱਧਰ ਨੂੰ ਹੋ ਗਿਆ ਕੰਨ ਕੋਲੇ ਨਾ ਹੇਠਾਂ ਦੀ ਜਗ੍ਹਾ ਪੂਰੀ ਹੋ ਜਾਣੀ ਇਹ ਖਰਾਬ ਹੋਤੀ ਹੈ ਬਸ ਹੋਗਾ